बातचीत अभी करता हूँ मैं फिलहाल, ये देख सकते हैं आप दृश्य। इन्हां तस्वीरां दे विच नजर आ रहा पलटिया होया ट्रक, इस ट्रक दे विच बीयर दियां 900 बोतलां सी। अचानक के ट्रक पलट गया और 500 बोतलां सड़क ते टुट गईयां और बाकी बोतलां नूं पुलिस दी निगरानी दे हेठ इकट्ठा किया जा रहा। दस दिए कि ट्रक दे मूहरे अचानक आवारा पशु आ गया, जिस दे नाल ट्रक दा संतुलन विगड़िया ते अचानक सड़क दे किनारे ते पलट गया और इस ट्रक दे विच बीयर दियां बोतलां सी, जो पेटियां 500 दे करीब ने ओह नष्ट हो चुकियां ने और बाकी बोतलां नूं ठेकेदार अते कर्मचारियों दे वल्लों इकट्ठा किया जा रहा। सो इन्हां तस्वीरां दे विच नज़र आ रहा ये ट्रक जो कि चलदा चलदा पलट गया, अगे आवारा पशु आया। इस ट्रक दे विच कुल बीयर दियां 900 पेटियां सन, 500 नष्ट हो गईयां, सड़क ते बीयर डुल गई, जिस तों बाद ठेकेदार अते ठेके दे करिंदे पहुँचे, पुलिस बुलाई गई और पुलिस की निगरानी दे हेठ सही सलामत बोतलों इकट्ठा किया जा रहा। यह हादसा फतेहाबाद के हिसार दे विच होया। सही सलामत बीयर दियां बोतलों पुलिस की निगरानी दे हेठ इकट्ठा किया जा रहा। ठेकेदार अते कर्मचारी बोतलों सांभण दे विच लगे हुए ने। रिवाड़ी तो फतेहाबाद बीयर लैके जा रहा सी ट्रक, अचानक मूहरे ਅਵਾਰਾ ਪਸ਼ੂ ਆ ਗਿਆ, ਸੰਤੁਲਨ ਵਿਗੜ ਗਿਆ ਔਰ ਬੀਅਰ ਦੇ ਨਾਲ ਭਰਿਆ ਹੋਇਆ ਇਹ ਟਰੱਕ ਪਲਟ ਗਿਆ। ਕੁੱਲ 900 ਪੇਟੀਆਂ ਸੀ, 500 ਪੇਟੀਆਂ ਉਹ ਨਸ਼ਟ ਹੋ ਗਈਆਂ, ਬੀਅਰ ਦੀਆਂ ਬੋਤਲਾਂ ਸੜਕ 'ਤੇ ਡੁੱਲ ਗਈਆਂ, ਟੁੱਟ ਗਈਆਂ ਔਰ ਮੌਕੇ 'ਤੇ ਮੌਜੂਦ ਪੁਲਿਸ ਦੀ ਨਿਗਰਾਨੀ ਦੇ ਵਿੱਚ ਇਹਨਾਂ ਸਹੀ ਸਲਾਮਤ ਬੋਤਲਾਂ ਨੂੰ ਇਕੱਠਾ ਕੀਤਾ ਜਾ ਰਿਹਾ। ਇਸ ਟਰੱਕ ਦੇ ਵਿੱਚ ਬੀਅਰ ਦੀਆਂ 900 ਪੇਟੀਆਂ ਸੀ, 500 ਪੇਟੀਆਂ ਸੜਕ 'ਤੇ ਨਸ਼ਟ ਹੋ ਗਈਆਂ, ਬਚੀਆਂ ਹੋਈਆਂ ਬੋਤਲਾਂ ਨੂੰ ਇਕੱਠਾ ਕੀਤਾ ਜਾ ਰਿਹਾ। ਠੇਕੇਦਾਰ ਅਤੇ ਠੇਕੇ ਦੇ ਕਰਿੰਦੇ ਮੌਕੇ 'ਤੇ ਮੌਜੂਦ ਨੇ, ਪੁਲਿਸ ਦੀ ਸਖ਼ਤ ਨਿਗਰਾਨੀ ਦੇ ਵਿੱਚ ਇਹਨਾਂ ਬੋਤਲਾਂ ਨੂੰ ਇਕੱਠਾ ਕੀਤਾ ਜਾ ਰਿਹਾ। ਫਤਿਹਾਬਾਦ ਦੇ ਹਿਸਾਰ ਦੇ ਵਿੱਚ ਇਹ ਭਿਆਨਕ ਹਾਦਸਾ ਹੋਇਆ, ਗਣੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਪਲਟਿਆ ਹੋਇਆ ਟਰੱਕ, ਇਸ ਟਰੱਕ ਦੇ ਵਿੱਚ ਬੀਅਰ ਦੀਆਂ 900 ਬੋਤਲਾਂ ਸੀ। ਅਚਾਨਕ ਇਹ ਟਰੱਕ ਪਲਟ ਗਿਆ ਔਰ 500 ਬੋਤਲਾਂ ਸੜਕ 'ਤੇ ਟੁੱਟ ਗਈਆਂ ਔਰ ਬਾਕੀ ਬੋਤਲਾਂ ਨੂੰ ਪੁਲਿਸ ਦੀ ਨਿਗਰਾਨੀ ਦੇ ਹੇਠ ਇਕੱਠਾ ਕੀਤਾ ਜਾ ਰਿਹਾ। ਦੱਸ ਦਈਏ ਕਿ ਟਰੱਕ ਦੇ ਮੂਹਰੇ ਅਚਾਨਕ ਆਵਾਰਾ ਪਸ਼ੂ ਆ ਗਿਆ, ਜਿਸ ਦੇ ਨਾਲ ਟਰੱਕ ਦਾ ਸੰਤੁਲਨ ਵਿਗੜਿਆ ਅਤੇ ਅਚਾਨਕ ਸੜਕ ਦੇ ਕਿਨਾਰੇ 'ਤੇ ਪਲਟ ਗਿਆ ਔਰ ਇਸ ਟਰੱਕ ਦੇ ਵਿੱਚ ਬੀਅਰ ਦੀਆਂ ਬੋਤਲਾਂ ਸੀ, ਜੋ ਪੇਟੀਆਂ 500 ਦੇ ਕਰੀਬ ਨੇ ਉਹ ਨਸ਼ਟ ਹੋ ਚੁੱਕੀਆਂ ਨੇ ਔਰ ਬਾਕੀ ਬੋਤਲਾਂ ਨੂੰ ਠੇਕੇਦਾਰ ਅਤੇ ਕਰਮਚਾਰੀਆਂ ਦੇ ਵੱਲੋਂ ਇਕੱਠਾ ਕੀਤਾ ਜਾ ਰਿਹਾ। ਸੋ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਟਰੱਕ ਜੋ ਕਿ ਚੱਲਦਾ ਚੱਲਦਾ ਪਲਟ ਗਿਆ, ਅੱਗੇ ਆਵਾਰਾ ਪਸ਼ੂ ਆਇਆ। ਇਸ ਟਰੱਕ ਦੇ ਵਿੱਚ ਕੁੱਲ ਬੀਅਰ ਦੀਆਂ 900 ਪੇਟੀਆਂ ਸਨ, 500 ਨਸ਼ਟ ਹੋ ਗਈਆਂ, ਸੜਕ 'ਤੇ ਬੀਅਰ ਡੁੱਲ ਗਈ, ਜਿਸ ਤੋਂ ਬਾਅਦ ਠੇਕੇਦਾਰ ਅਤੇ ਠੇਕੇ ਦੇ ਕਰਿੰਦੇ ਪਹੁੰਚੇ, ਪੁਲਿਸ ਬੁਲਾਈ ਗਈ ਔਰ ਪੁਲਿਸ ਦੀ ਨਿਗਰਾਨੀ ਦੇ ਹੇਠ ਸਹੀ ਸਲਾਮਤ ਬੋਤਲਾਂ ਨੂੰ ਇਕੱਠਾ ਕੀਤਾ ਜਾ ਰਿਹਾ। ਇਹ ਹਾਦਸਾ ਫਤਿਹਾਬਾਦ ਦੇ ਹਿਸਾਰ ਦੇ ਵਿੱਚ ਹੋਇਆ, ਸਹੀ ਸਲਾਮਤ ਬੀਅਰ ਦੀਆਂ ਬੋਤਲਾਂ ਨੂੰ ਪੁਲਿਸ ਦੀ ਨਿਗਰਾਨੀ ਦੇ ਹੇਠ ਇਕੱਠਾ ਕੀਤਾ ਜਾ ਰਿਹਾ। ਠੇਕੇਦਾਰ ਅਤੇ ਕਰਮਚਾਰੀ ਬੋਤਲਾਂ ਨੂੰ ਸਾਂਭਣ ਦੇ ਵਿੱਚ ਲੱਗੇ ਹੋਏ ਨੇ। ਰਿਵਾੜੀ ਤੋਂ
ਫਤਿਹਾਬਾਦ ਬੀਅਰ ਲੈ ਕੇ ਜਾ ਰਿਹਾ ਸੀ ਇਹ ਟਰੱਕ, ਅਚਾਨਕ ਮੂਹਰੇ ਅਵਾਰਾ ਪਸ਼ੂ ਆ ਗਿਆ, ਸੰਤੁਲਨ ਵਿਗੜ ਗਿਆ ਔਰ ਬੀਅਰ ਦੇ ਨਾਲ ਭਰਿਆ ਹੋਇਆ ਇਹ ਟਰੱਕ ਪਲਟ ਗਿਆ। ਕੁੱਲ 900 ਪੇਟੀਆਂ ਸੀ, 500 ਪੇਟੀਆਂ ਉਹ ਨਸ਼ਟ ਹੋ ਗਈਆਂ। ਬੀਅਰ ਦੀਆਂ ਬੋਤਲਾਂ ਸੜਕ 'ਤੇ ਡੁੱਲ ਗਈਆਂ, ਟੁੱਟ ਗਈਆਂ ਔਰ ਮੌਕੇ 'ਤੇ ਮੌਜੂਦ ਪੁਲਿਸ ਦੀ ਨਿਗਰਾਨੀ ਦੇ ਵਿੱਚ ਇਹਨਾਂ ਸਹੀ ਸਲਾਮਤ ਬੋਤਲਾਂ ਨੂੰ ਇਕੱਠਾ ਕੀਤਾ ਜਾ ਰਿਹਾ। ਇਸ ਟਰੱਕ ਦੇ ਵਿੱਚ ਬੀਅਰ ਦੀਆਂ 900 ਪੇਟੀਆਂ ਸੀ, 500 ਪੇਟੀਆਂ ਸੜਕ 'ਤੇ ਨਸ਼ਟ ਹੋ ਗਈਆਂ। ਬਚੀਆਂ ਹੋਈਆਂ ਬੋਤਲਾਂ ਨੂੰ ਇਕੱਠਾ ਕੀਤਾ ਜਾ ਰਿਹਾ। ਠੇਕੇਦਾਰ ਅਤੇ ਠੇਕੇ ਦੇ ਕਰਿੰਦੇ ਮੌਕੇ 'ਤੇ ਮੌਜੂਦ ਨੇ। ਪੁਲਿਸ ਦੀ ਸਖ਼ਤ ਨਿਗਰਾਨੀ ਦੇ ਵਿੱਚ ਇਹਨਾਂ ਬੋਤਲਾਂ ਨੂੰ ਇਕੱਠਾ ਕੀਤਾ ਜਾ ਰਿਹਾ। ਫਤਿਹਾਬਾਦ ਦੇ ਹਿਸਾਰ ਦੇ ਵਿੱਚ ਇਹ ਭਿਆਨਕ ਹਾਦਸਾ ਹੋਇਆ। ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ।